ਹੈਲੋ ਸਟੂਡੈਂਟਸ, ਅੱਜ ਅਸੀਂ ਬਾਇਓਲੋਜੀ ਦਾ ਬਹੁਤ ਹੀ ਇੰਟਰਸਟਿੰਗ ਚੈਪਟਰ ਸ਼ੁਰੂ ਕਰਨ ਜਾ ਰਹੇ ਹਾਂ, ਕੰਟਰੋਲ ਐਂਡ ਕੋਆਰਡੀਨੇਸ਼ਨ, ਯਾਨੀ ਕਾਬੂ ਅਤੇ ਤਾਲਮੇਲ। ਸਾਡੇ ਵਾਤਾਵਰਣ ਵਿੱਚ ਲਗਾਤਾਰ ਤਬਦੀਲੀਆਂ ਹੁੰਦੀਆਂ ਰਹਿੰਦੀਆਂ ਹਨ, ਜਿਨ੍ਹਾਂ ਨੂੰ ਅਸੀਂ ਸਟਿਮਿਊਲੀ ਯਾਨੀ ਉਤੇਜਨਾ ਕਹਿੰਦੇ ਹਾਂ। ਅਤੇ ਇਹਨਾਂ ਤਬਦੀਲੀਆਂ ਨੂੰ ਸਮਝ ਕੇ ਸਾਡਾ ਸਰੀਰ ਜੋ ਜਵਾਬ ਦਿੰਦਾ ਹੈ, ਉਸ ਨੂੰ ਰਿਸਪੌਂਸ, ਪ੍ਰਤੀਕਿਰਿਆ ਕਿਹਾ ਜਾਂਦਾ ਹੈ। ਉਦਾਹਰਨ ਦੇ ਤੌਰ ਤੇ, ਅਚਾਨਕ ਕੋਈ ਖਤਰਾ ਦੇਖ ਕੇ ਸਾਡਾ ਪਿੱਛੇ ਹਟ ਜਾਣਾ ਸਾਡਾ ਰਿਸਪੌਂਸ ਹੈ। ਮਨੁੱਖਾਂ ਅਤੇ ਜਾਨਵਰਾਂ ਵਿੱਚ ਇਹ ਪ੍ਰਤੀਕਿਰਿਆ ਬਹੁਤ ਤੇਜ਼ ਅਤੇ ਬਿਜਲਈ ਹੁੰਦੀ ਹੈ, ਕਿਉਂਕਿ ਸਾਡੇ ਕੋਲ ਨਾੜੀ ਪ੍ਰਣਾਲੀ ਹੈ। ਪਰ ਪੌਦਿਆਂ ਵਿੱਚ ਕੋਈ ਨਾੜੀ ਪ੍ਰਣਾਲੀ ਨਹੀਂ ਹੁੰਦੀ, ਇਸ ਲਈ ਉਹਨਾਂ ਦੀ ਪ੍ਰਤੀਕਿਰਿਆ ਰਸਾਇਣਿਕ ਹਾਰਮੋਨਜ਼ ਰਾਹੀਂ ਹੁੰਦੀ ਹੈ ਅਤੇ ਕਾਫੀ ਹੌਲੀ ਹੁੰਦੀ ਹੈ। ਜ਼ਰਾ ਸੋਚੋ, ਜੇ ਸਾਡੇ ਸਰੀਰ ਦੇ ਅੰਗਾਂ ਵਿੱਚ ਤਾਲਮੇਲ ਨਾ ਹੁੰਦਾ, ਤਾਂ ਕੀ ਅਸੀਂ ਸਹੀ ਢੰਗ ਨਾਲ ਚੱਲ ਫਿਰ ਜਾਂ ਕੰਮ ਕਰ ਸਕਦੇ? ਬਿਲਕੁਲ ਨਹੀਂ। ਹੁਣ ਗੱਲ ਕਰਦੇ ਹਾਂ ਸਾਡੇ ਨਰਵਸ ਸਿਸਟਮ ਯਾਨੀ ਨਾੜੀ ਪ੍ਰਣਾਲੀ ਬਾਰੇ। ਇਸ ਦਾ ਮੁੱਖ ਕੰਮ ਹੈ ਬਾਹਰੋਂ ਸੂਚਨਾਵਾਂ ਪ੍ਰਾਪਤ ਕਰਨਾ। ਇਹ ਸੂਚਨਾਵਾਂ ਸਾਡੇ ਸੈਂਸ ਆਰਗਨਸ, ਗਿਆਨ ਇੰਦਰੀਆਂ ਵਿੱਚ ਮੌਜੂਦ ਰਿਸੈਪਟਰਸ ਰਾਹੀਂ ਮਿਲਦੀਆਂ ਹਨ। ਰਿਸੈਪਟਰਸ ਸਾਡੇ ਆਲੇ-ਦੁਆਲੇ ਹੋਣ ਵਾਲੀਆਂ ਬਾਹਰੀ ਤਬਦੀਲੀਆਂ ਨੂੰ ਮਹਿਸੂਸ ਕਰਦੇ ਹਨ। ਜਿਵੇਂ ਕਿ ਰੋਜ਼ਾਨਾ ਜੀਵਨ ਵਿੱਚ ਕਿਸੇ ਗਰਮ ਚੀਜ਼ ਨੂੰ ਛੂਹਣ ਤੇ ਅਸੀਂ ਆਪਣਾ ਹੱਥ ਤੁਰੰਤ ਪਿੱਛੇ ਕਰ ਲੈਂਦੇ ਹਾਂ। ਇਹ ਸਾਡੀ ਚਮੜੀ ਵਿੱਚ ਮੌਜੂਦ ਥਰਮੋਰਿਸੈਪਟਰ ਕਾਰਨ ਹੁੰਦਾ ਹੈ, ਜੋ ਗਰਮੀ ਨੂੰ ਮਹਿਸੂਸ ਕਰਦਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਅੱਖਾਂ ਅਤੇ ਕੰਨਾਂ ਦੇ ਰਿਸੈਪਟਰਸ ਇੱਕੋ ਜਿਹਾ ਕੰਮ ਕਰਦੇ ਹਨ? ਨਹੀਂ, ਹਰ ਕੰਮ ਲਈ ਵੱਖਰਾ ਰਿਸੈਪਟਰ ਹੁੰਦਾ ਹੈ। ਨਰਵਸ ਸਿਸਟਮ ਬਾਰੇ ਪੜ੍ਹਦਿਆਂ ਸਾਨੂੰ ਨਿਊਰੋਨ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਨਿਊਰੋਨ ਸਾਡੀ ਨਾੜੀ ਪ੍ਰਣਾਲੀ ਦੀ ਬੁਨਿਆਦੀ ਇਕਾਈ ਹੈ। ਇਹ ਸਾਡੇ ਸਰੀਰ ਦੇ ਸਭ ਤੋਂ ਲੰਬੇ ਸੈੱਲਾਂ ਵਿੱਚੋਂ ਇੱਕ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਮਨੁੱਖੀ ਸਰੀਰ ਵਿੱਚ ਅਰਬਾਂ ਨਿਊਰੋਨ ਹੁੰਦੇ ਹਨ, ਜੋ ਆਪਸ ਵਿੱਚ ਜੁੜ ਕੇ ਇੱਕ ਵੱਡਾ ਨੈਟਵਰਕ ਬਣਾਉਂਦੇ ਹਨ। ਨਿਊਰੋਨ ਦੇ ਮੁੱਖ 3 ਹਿੱਸੇ ਹੁੰਦੇ ਹਨ। ਪਹਿਲਾ ਹੈ ਡੈਂਡਰਾਈਟ, ਜੋ ਸੂਚਨਾ ਪ੍ਰਾਪਤ ਕਰਦਾ ਹੈ। ਦੂਜਾ ਹੈ ਸੈੱਲ ਬਾਡੀ, ਜੋ ਇਸ ਦਾ ਮੁੱਖ ਕੇਂਦਰ ਹੈ। ਅਤੇ ਤੀਜਾ ਹੈ ਐਕਸੌਨ, ਜੋ ਇੱਕ ਲੰਬੀ ਤਾਰ ਵਾਂਗ ਹੁੰਦਾ ਹੈ ਅਤੇ ਸੰਦੇਸ਼ ਨੂੰ ਅੱਗੇ ਭੇਜਣ ਦਾ ਕੰਮ ਕਰਦਾ ਹੈ। ਸੋ ਯਾਦ ਰੱਖਿਓ, ਸੂਚਨਾ ਲੈਣ ਦਾ ਕੰਮ ਡੈਂਡਰਾਈਟ ਦਾ ਹੈ। ਹੁਣ ਦੇਖਦੇ ਹਾਂ ਕਿ ਇਹ ਨਿਊਰੋਨ ਕੰਮ ਕਿਵੇਂ ਕਰਦਾ ਹੈ। ਸਾਡੇ ਸਰੀਰ ਵਿੱਚ ਸੂਚਨਾਵਾਂ ਬਿਜਲਈ ਸੰਕੇਤਾਂ ਦੇ ਰੂਪ ਵਿੱਚ ਨਿਊਰੋਨ ਰਾਹੀਂ ਬਹੁਤ ਤੇਜ਼ੀ ਨਾਲ ਸਫ਼ਰ ਕਰਦੀਆਂ ਹਨ। ਪਹਿਲਾਂ ਸੂਚਨਾ ਪ੍ਰਾਪਤ ਹੁੰਦੀ ਹੈ, ਯਾਨੀ ਇਨਪੁਟ ਮਿਲਦਾ ਹੈ। ਫਿਰ ਇਹ ਬਿਜਲਈ ਸੰਕੇਤ ਬਣ ਕੇ ਅੱਗੇ ਵੱਧਦੀ ਹੈ ਅਤੇ ਅੰਤ ਵਿੱਚ ਆਉਟਪੁੱਟ ਦੇ ਰੂਪ ਵਿੱਚ ਅਗਲੇ ਹਿੱਸੇ ਤੱਕ ਪਹੁੰਚਦੀ ਹੈ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਮੋਬਾਈਲ ਵਿੱਚ ਇੰਟਰਨੈਟ ਸਿਗਨਲ ਜਾਂ ਫਾਈਬਰ ਆਪਟਿਕ ਕੇਬਲ ਰਾਹੀਂ ਡਾਟਾ ਬਹੁਤ ਤੇਜ਼ੀ ਨਾਲ ਲੰਘਦਾ ਹੈ। ਇਹ ਬਿਜਲਈ ਸੰਕੇਤ ਡੈਂਡਰਾਈਟ ਦੇ ਸਿਰੇ ਤੋਂ ਸ਼ੁਰੂ ਹੁੰਦੇ ਹਨ। ਜਦੋਂ ਇੱਕ ਨਿਊਰਾਨ ਖਤਮ ਹੁੰਦਾ ਹੈ ਤੇ ਦੂਜਾ ਸ਼ੁਰੂ ਹੁੰਦਾ ਹੈ, ਤਾਂ ਉਹਨਾਂ ਵਿਚਕਾਰ ਇੱਕ ਬਹੁਤ ਛੋਟੀ ਜਿਹੀ ਖਾਲੀ ਥਾਂ ਹੁੰਦੀ ਹੈ, ਜਿਸ ਨੂੰ ਸਾਇਨੈਪਸ ਕਿਹਾ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ ਬਿਜਲਈ ਸੰਕੇਤ ਇਸ ਖਾਲੀ ਥਾਂ ਨੂੰ ਕਿਵੇਂ ਪਾਰ ਕਰਦਾ ਹੈ। ਇੱਥੇ ਆ ਕੇ ਬਿਜਲਈ ਸਿਗਨਲ ਰਸਾਇਣਿਕ ਸੰਦੇਸ਼ਵਾਹਕਾਂ ਯਾਨੀ ਨਿਊਰੋਟ੍ਰਾਂਸਮਿਟਰਸ ਵਿੱਚ ਬਦਲ ਜਾਂਦਾ ਹੈ, ਤਾਂ ਜੋ ਇਸ ਗੈਪ ਨੂੰ ਆਸਾਨੀ ਨਾਲ ਪਾਰ ਕੀਤਾ ਜਾ ਸਕੇ। ਇਹ ਬਿਲਕੁਲ ਇੱਕ ਰਿਲੇ ਰੇਸ ਵਾਂਗ ਹੈ, ਜਿੱਥੇ ਇੱਕ ਖਿਡਾਰੀ ਦੌੜ ਕੇ ਆਉਂਦਾ ਹੈ ਅਤੇ ਦੂਜੇ ਖਿਡਾਰੀ ਨੂੰ ਬੈਟਨ ਫੜਾ ਦਿੰਦਾ ਹੈ। ਕੁਝ ਸਥਿਤੀਆਂ ਵਿੱਚ ਸਾਡੇ ਸਰੀਰ ਨੂੰ ਬਹੁਤ ਤੁਰੰਤ ਫੈਸਲੇ ਲੈਣੇ ਪੈਂਦੇ ਹਨ। ਇਸ ਨੂੰ ਰਿਫਲੈਕਸ ਐਕਸ਼ਨ ਯਾਨੀ ਪ੍ਰਤੀਵਰਤੀ ਕਿਰਿਆ ਕਹਿੰਦੇ ਹਨ। ਇਹ ਇੱਕ ਅਜਿਹਾ ਤੇਜ਼ ਅਤੇ ਆਟੋਮੈਟਿਕ ਪ੍ਰਤੀਕਰਮ ਹੈ, ਜੋ ਸਾਡੇ ਦਿਮਾਗ ਦੀ ਸੋਚਣ ਪ੍ਰਕਿਰਿਆ ਤੋਂ ਬਿਨਾਂ ਹੀ ਹੋ ਜਾਂਦਾ ਹੈ। ਇਸ ਦਾ ਮੁੱਖ ਮਕਸਦ ਸਾਡੇ ਸਰੀਰ ਨੂੰ ਅਚਾਨਕ ਹੋਣ ਵਾਲੇ ਨੁਕਸਾਨ ਤੋਂ ਬਚਾਉਣਾ ਹੈ। ਜਿਵੇਂ ਹੀ ਕੋਈ ਸਟੀਮੂਲਸ ਮਿਲਦਾ ਹੈ, ਨਾਲ ਦੀ ਨਾਲ ਰਿਸਪੌਂਸ ਹੁੰਦਾ ਹੈ। ਉਦਾਹਰਨ ਲਈ, ਜਦੋਂ ਅਚਾਨਕ ਸਾਡੀਆਂ ਅੱਖਾਂ ਵਿੱਚ ਤੇਜ਼ ਰੌਸ਼ਨੀ ਪੈਂਦੀ ਹੈ, ਤਾਂ ਅੱਖਾਂ ਦਾ ਆਪਣੇ ਆਪ ਝਪਕਣਾ ਇੱਕ ਪ੍ਰਤੀਵਰਤੀ ਕਿਰਿਆ ਹੈ। ਇਹ ਕਿਰਿਆਵਾਂ ਸਾਡੀ ਰੱਖਿਆ ਲਈ ਬਹੁਤ ਜ਼ਰੂਰੀ ਹਨ।
ਪ੍ਰਤੀਵਰਤੀ ਕਿਰਿਆ ਦੌਰਾਨ ਸਿਗਨਲ ਜਿਸ ਰਸਤੇ ਰਾਹੀਂ ਗੁਜ਼ਰਦਾ ਹੈ ਉਸ ਨੂੰ ਰਿਫਲੈਕਸ ਆਰਕ ਯਾਨੀ ਪ੍ਰਤੀਵਰਤੀ ਚਾਪ ਕਹਿੰਦੇ ਹਨ। ਸਭ ਤੋਂ ਪਹਿਲਾਂ ਰਿਸੀਪਟਰ ਸਿਗਨਲ ਫੜਦਾ ਹੈ, ਫਿਰ ਸੈਂਸਰੀ ਨਿਊਰੋਨ ਇਸ ਸਿਗਨਲ ਨੂੰ ਲੈ ਕੇ ਸੁਖਮਨਾ ਨਾੜੀ ਤੱਕ ਜਾਂਦਾ ਹੈ। ਧਿਆਨ ਦਿਓ, ਇੱਥੇ ਸਿਗਨਲ ਦਿਮਾਗ ਕੋਲ ਜਾਣ ਦੀ ਬਜਾਏ ਸਿੱਧਾ ਸੁਖਮਨਾ ਨਾੜੀ ਤੋਂ ਹੀ ਵਾਪਸ ਮੁੜ ਆਉਂਦਾ ਹੈ, ਯਾਨੀ ਦਿਮਾਗ ਨੂੰ ਬਾਈਪਾਸ ਕਰ ਦਿੰਦਾ ਹੈ। ਸੁਖਮਨਾ ਨਾੜੀ ਤੋਂ ਮੋਟਰ ਨਿਊਰੋਨ ਹੁਕਮ ਲੈ ਕੇ ਮਾਸਪੇਸ਼ੀ ਤੱਕ ਆਉਂਦਾ ਹੈ ਅਤੇ ਅਸੀਂ ਆਪਣਾ ਹੱਥ ਹਟਾ ਲੈਂਦੇ ਹਾਂ। ਇਹ ਬਿਲਕੁਲ ਕਿਸੇ ਇਮਾਰਤ ਦੇ ਫਾਇਰ ਅਲਾਰਮ ਸਿਸਟਮ ਵਾਂਗ ਹੈ, ਜੋ ਅੱਗ ਲੱਗਣ ਤੇ ਮੇਨ ਆਫਿਸ ਯਾਨੀ ਦਿਮਾਗ ਨੂੰ ਪੁੱਛੇ ਬਿਨਾਂ ਹੀ ਪਾਣੀ ਵਾਲੇ ਫੁਹਾਰੇ ਚਲਾ ਦਿੰਦਾ ਹੈ ਤਾਂ ਜੋ ਤੁਰੰਤ ਬਚਾਅ ਹੋ ਸਕੇ। ਇਸ ਪੂਰੀ ਪ੍ਰਕਿਰਿਆ ਵਿੱਚ ਦਿਮਾਗ ਸਿਰਫ ਬਾਅਦ ਵਿੱਚ ਸੂਚਨਾ ਪ੍ਰਾਪਤ ਕਰਦਾ ਹੈ, ਫੈਸਲਾ ਨਹੀਂ ਲੈਂਦਾ। ਸਾਡਾ ਸਰੀਰ ਮੁੱਖ ਤੌਰ ਤੇ 3 ਤਰ੍ਹਾਂ ਨਾਲ ਪ੍ਰਤੀਕਿਰਿਆ ਕਰਦਾ ਹੈ। ਪਹਿਲੀ ਹੈ ਇੱਛਤ, ਜੋ ਸਾਡੀ ਮਰਜ਼ੀ ਅਨੁਸਾਰ ਹੁੰਦੀ ਹੈ। ਇਸ ਨੂੰ ਫੋਰਬ੍ਰੇਨ ਯਾਨੀ ਅਗਲਾ ਦਿਮਾਗ ਕੰਟਰੋਲ ਕਰਦਾ ਹੈ, ਜਿਵੇਂ ਸਾਈਕਲ ਚਲਾਉਣਾ ਜਾਂ ਲਿਖਣਾ। ਦੂਜੀ ਹੈ ਅਨਇੱਛਤ, ਜੋ ਸਾਡੇ ਕੰਟਰੋਲ ਤੋਂ ਬਾਹਰ ਹੈ। ਇਸ ਨੂੰ ਮੈਡਿਊਲਾ ਕੰਟਰੋਲ ਕਰਦਾ ਹੈ, ਜਿਵੇਂ ਦਿਲ ਦੀ ਧੜਕਣ ਜਾਂ ਸਾਹ ਲੈਣਾ। ਤੀਜੀ ਹੈ ਪ੍ਰਤੀਵਰਤੀ ਕਿਰਿਆ, ਜੋ ਤੁਰੰਤ ਅਤੇ ਆਟੋਮੈਟਿਕ ਹੁੰਦੀ ਹੈ। ਇਸ ਨੂੰ ਸੁਖਮਨਾ ਨਾੜੀ ਕੰਟਰੋਲ ਕਰਦੀ ਹੈ, ਜਿਵੇਂ ਗਰਮ ਚੀਜ਼ ਤੋਂ ਹੱਥ ਹਟਾਉਣਾ। ਯਾਦ ਰੱਖੋ, ਸਾਈਕਲ ਚਲਾਉਣਾ ਅਸੀਂ ਰੋਕ ਸਕਦੇ ਹਾਂ, ਪਰ ਦਿਲ ਦਾ ਧੜਕਣਾ ਨਹੀਂ। ਇਹਨਾਂ ਵਿੱਚੋਂ ਸਭ ਤੋਂ ਤੇਜ਼ ਪ੍ਰਤੀਕਿਰਿਆ ਰੈਫਲੈਕਸ ਐਕਸ਼ਨ ਹੁੰਦੀ ਹੈ। ਮਨੁੱਖੀ ਨਾੜੀ ਪ੍ਰਣਾਲੀ ਨੂੰ ਅਸੀਂ 2 ਮੁੱਖ ਭਾਗਾਂ ਵਿੱਚ ਵੰਡ ਸਕਦੇ ਹਾਂ। ਪਹਿਲਾ ਹੈ CNS ਯਾਨੀ ਸੈਂਟਰਲ ਨਰਵਸ ਸਿਸਟਮ। ਇਸ ਵਿੱਚ ਸਾਡਾ ਦਿਮਾਗ ਅਤੇ ਰੀੜ੍ਹ ਦੀ ਹੱਡੀ ਆਉਂਦੇ ਹਨ। ਇਹ ਸਾਡੇ ਸਰੀਰ ਦਾ ਮੁੱਖ ਪ੍ਰੋਸੈਸਰ ਹੈ। ਦੂਜਾ ਹੈ PNS ਯਾਨੀ ਪ੍ਰੈਫਰਲ ਨਰਵਸ ਸਿਸਟਮ। ਇਹ ਪੂਰੇ ਸਰੀਰ ਵਿੱਚ ਫੈਲੀਆਂ ਹੋਈਆਂ ਨਾੜੀਆਂ ਦਾ ਜਾਲ ਹੈ, ਜੋ ਸੰਦੇਸ਼ਾਂ ਨੂੰ ਕੇਂਦਰੀ ਨਾੜੀ ਪ੍ਰਣਾਲੀ ਤੱਕ ਪਹੁੰਚਾਉਣ ਅਤੇ ਉੱਥੋਂ ਵਾਪਸ ਲਿਆਉਣ ਦਾ ਕੰਮ ਕਰਦੀਆਂ ਹਨ। ਜੇਕਰ ਅਸੀਂ ਕੰਪਿਊਟਰ ਨਾਲ ਤੁਲਨਾ ਕਰੀਏ ਤਾਂ ਕੇਂਦਰੀ ਨਾੜੀ ਪ੍ਰਣਾਲੀ ਇੱਕ ਕੰਪਿਊਟਰ ਦਾ CPU ਹੈ ਅਤੇ ਪੈਰੀਫਰਲ ਨਾੜੀ ਪ੍ਰਣਾਲੀ ਉਸ ਨਾੜੀ ਨਾਲ ਜੁੜੀਆਂ ਹੋਈਆਂ ਤਾਰਾਂ ਹਨ। ਦਿਮਾਗ ਸਾਡੇ ਸਰੀਰ ਦਾ ਮੁੱਖ ਕੰਟਰੋਲ ਕੇਂਦਰ ਹੈ, ਜਿਸ ਨੂੰ ਅਸੀਂ ਸਰੀਰ ਦਾ ਮੁੱਖ ਕੰਪਿਊਟਰ ਵੀ ਕਹਿੰਦੇ ਹਾਂ। ਇਸ ਦੇ 3 ਮੁੱਖ ਹਿੱਸੇ ਹਨ: ਅਗਲਾ ਦਿਮਾਗ ਭਾਵ ਫੋਰਬ੍ਰੇਨ, ਵਿਚਕਾਰਲਾ ਦਿਮਾਗ ਭਾਵ ਮਿਡ ਬ੍ਰੇਨ ਅਤੇ ਪਿਛਲਾ ਦਿਮਾਗ ਯਾਨੀ ਹਿੰਡ ਬ੍ਰੇਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫੋਰਬ੍ਰੇਨ ਦੀ। ਇਸ ਵਿੱਚ ਸੈਰੀਬ੍ਰਮ ਹੁੰਦਾ ਹੈ, ਜੋ ਦਿਮਾਗ ਦਾ ਸਭ ਤੋਂ ਵੱਡਾ ਹਿੱਸਾ ਹੈ। ਸਾਡੀਆਂ ਸਾਰੀਆਂ ਗੁੰਝਲਦਾਰ ਕਿਰਿਆਵਾਂ ਜਿਵੇਂ ਕਿ ਸੋਚਣਾ, ਤਰਕ ਕਰਨਾ, ਯਾਦਦਾਸ਼ਤ, ਭਾਸ਼ਾ, ਸੁੰਘਣਾ, ਦੇਖਣਾ, ਸੁਣਨਾ ਅਤੇ ਸਾਰੀਆਂ ਇੱਛਿਤ ਕਿਰਿਆਵਾਂ ਇੱਥੋਂ ਹੀ ਕੰਟਰੋਲ ਹੁੰਦੀਆਂ ਹਨ। ਕਿਸੇ ਪੁਰਾਣੀ ਗੱਲ ਨੂੰ ਯਾਦ ਕਰਨਾ ਜਾਂ ਗਣਿਤ ਦਾ ਸਵਾਲ ਹੱਲ ਕਰਨਾ ਸੈਰੀਬ੍ਰਮ ਦਾ ਹੀ ਕੰਮ ਹੈ। ਇਹ ਬਹੁਤ ਵਿਕਸਿਤ ਸੈਰੀਬ੍ਰਮ ਹੀ ਹੈ, ਜੋ ਮਨੁੱਖਾਂ ਨੂੰ ਬਾਕੀ ਜਾਨਵਰਾਂ ਨਾਲੋਂ ਵੱਖਰਾ ਅਤੇ ਸਮਝਦਾਰ ਬਣਾਉਂਦਾ ਹੈ। ਫੋਰਬ੍ਰੇਨ ਤੋਂ ਬਾਅਦ ਆਉਂਦੇ ਹਨ ਮਿਡ ਬ੍ਰੇਨ ਅਤੇ ਹਾਈਂਡ ਬ੍ਰੇਨ। ਦਿਮਾਗ ਦੇ ਇਹ ਹਿੱਸੇ ਸਾਡੇ ਸਰੀਰ ਦੀਆਂ ਆਟੋਮੈਟਿਕ ਅਤੇ ਬੁਨਿਆਦੀ ਜੀਵਨ ਕਿਰਿਆਵਾਂ ਨੂੰ ਸੰਭਾਲਦੇ ਹਨ, ਜਿਨ੍ਹਾਂ ਬਾਰੇ ਸਾਨੂੰ ਸੋਚਣਾ ਨਹੀਂ ਪੈਂਦਾ। ਇਸ ਵਿੱਚ ਸੈਰੀਬੈਲਮ ਹੁੰਦਾ ਹੈ, ਜੋ ਸਰੀਰ ਦਾ ਸੰਤੁਲਨ ਅਤੇ ਸਟੀਕ ਹਰਕਤਾਂ ਨੂੰ ਕੰਟਰੋਲ ਕਰਦਾ ਹੈ, ਜਿਵੇਂ ਸਿੱਧਾ ਤੁਰਨਾ ਜਾਂ ਸਾਈਕਲ ਤੇ ਸੰਤੁਲਨ ਬਣਾਉਣਾ ਸੈਰੀਬੈਲਮ ਕਾਰਨ ਹੀ ਸੰਭਵ ਹੈ। ਇਸ ਤੋਂ ਇਲਾਵਾ ਮੈਡੂਲਾ ਹੁੰਦਾ ਹੈ, ਜੋ ਸਾਹ ਲੈਣਾ ਅਤੇ ਦਿਲ ਦੀ ਧੜਕਣ ਵਰਗੀਆਂ ਅਣਇੱਛਿਤ ਕਿਰਿਆਵਾਂ ਨੂੰ ਕੰਟਰੋਲ ਕਰਦਾ ਹੈ। ਜੇਕਰ ਮੈਡੂਲਾ ਕੰਮ ਕਰਨਾ ਬੰਦ ਕਰ ਦੇਵੇ ਤਾਂ ਜੀਵਨ ਖਤਰੇ ਵਿੱਚ ਪੈ ਸਕਦਾ ਹੈ, ਕਿਉਂਕਿ ਸਾਹ ਲੈਣਾ ਬੰਦ ਹੋ ਜਾਵੇਗਾ। ਸਾਡਾ ਸੈਂਟਰਲ ਨਰਵਸ ਸਿਸਟਮ ਬਹੁਤ ਹੀ ਨਾਜ਼ੁਕ ਹੁੰਦਾ ਹੈ, ਇਸ ਲਈ ਕੁਦਰਤ ਨੇ ਇਸ ਦੀ ਸੁਰੱਖਿਆ ਦਾ ਪੂਰਾ ਪ੍ਰਬੰਧ ਕੀਤਾ ਹੈ। ਸਾਡਾ ਦਿਮਾਗ ਖੋਪੜੀ ਨਾਮਕ ਮਜ਼ਬੂਤ ਹੱਡੀ ਦੇ ਬਕਸੇ ਅੰਦਰ ਸੁਰੱਖਿਅਤ ਹੈ। ਸਿਰਫ ਹੱਡੀ ਹੀ ਨਹੀਂ, ਸਦਮੇ ਤੋਂ ਬਚਾਉਣ ਲਈ ਦਿਮਾਗ ਇੱਕ ਖਾਸ ਤਰਲ ਪਦਾਰਥ ਵਿੱਚ ਤੈਰਦਾ ਹੈ, ਜਿਸ ਨੂੰ CSF ਸੈਰੇਬਰੋਸਪਾਈਨਲ ਫਲੂਇਡ ਕਹਿੰਦੇ ਹਨ। ਇਸੇ ਤਰ੍ਹਾਂ ਸੁਖਮਨਾ ਨਾੜੀ ਨੂੰ ਵਰਟੇਬਰਲ ਕਲਮ ਦੀਆਂ ਹੱਡੀਆਂ ਸੁਰੱਖਿਅਤ ਰੱਖਦੀਆਂ ਹਨ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਅਸੀਂ ਕਿਸੇ ਨਾਜ਼ੁਕ ਕੱਚ ਦੇ ਸਮਾਨ ਨੂੰ ਟੁੱਟਣ ਤੋਂ ਬਚਾਉਣ ਲਈ ਬਬਲ ਰੈਪ ਵਿੱਚ ਲਪੇਟ ਕੇ ਇੱਕ ਮਜ਼ਬੂਤ ਡੱਬੇ ਵਿੱਚ ਪੈਕ ਕਰਦੇ ਹਾਂ। ਹੁਣ ਤੱਕ ਅਸੀਂ ਮਨੁੱਖਾਂ ਬਾਰੇ ਗੱਲ ਕੀਤੀ, ਪਰ ਪੌਦਿਆਂ ਵਿੱਚ ਤਾਲਮੇਲ ਕਿਵੇਂ ਹੁੰਦਾ ਹੈ? ਪੌਦਿਆਂ ਵਿੱਚ ਸਾਡੇ ਵਾਂਗ ਕੋਈ ਦਿਮਾਗ, ਨਾੜੀ ਪ੍ਰਣਾਲੀ ਜਾਂ ਮਾਸਪੇਸ਼ੀਆਂ ਨਹੀਂ ਹੁੰਦੀਆਂ।
ਉਹ ਵਾਤਾਵਰਣ ਦੀਆਂ ਤਬਦੀਲੀਆਂ ਦਾ ਜਵਾਬ ਦੇਣ ਲਈ ਸਿਰਫ ਰਸਾਇਣਾਂ ਯਾਨੀ ਹਾਰਮੋਨਸ ਦੀ ਵਰਤੋਂ ਕਰਦੇ ਹਨ। ਉਦਾਹਰਨ ਵਜੋਂ ਸੂਰਜਮੁਖੀ ਦਾ ਸੂਰਜ ਵੱਲ ਮੁੜਨਾ ਇਸੇ ਤਾਲਮੇਲ ਦੀ ਨਿਸ਼ਾਨੀ ਹੈ। ਪੌਦਿਆਂ ਵਿੱਚ ਕੁਝ ਗਤੀਵਿਧੀਆਂ ਅਜਿਹੀਆਂ ਹੁੰਦੀਆਂ ਹਨ ਜੋ ਕਿਸੇ ਖਾਸ ਦਿਸ਼ਾ ਵੱਲ ਨਹੀਂ ਹੁੰਦੀਆਂ ਅਤੇ ਨਾ ਹੀ ਵਾਧੇ ਨਾਲ ਸੰਬੰਧਿਤ ਹੁੰਦੀਆਂ ਹਨ। ਇਸ ਨੂੰ ਨਾਸਟਿਕ ਮੂਵਮੈਂਟ ਕਹਿੰਦੇ ਹਨ। ਇਹ ਸੈੱਲਾਂ ਵਿੱਚ ਪਾਣੀ ਦੀ ਮਾਤਰਾ ਬਦਲਣ ਕਾਰਨ ਹੁੰਦੀਆਂ ਹਨ, ਜਿਵੇਂ ਛੂਈ ਮੂਈ ਟੱਚ ਮੀ ਨੋਟ ਦੇ ਪੌਦੇ ਨੂੰ ਛੂਹਣ ਤੇ ਉਸ ਦੇ ਪੱਤਿਆਂ ਦਾ ਤੁਰੰਤ ਬੰਦ ਹੋ ਜਾਣਾ। ਇਹ ਗਤੀਤੀ ਪੌਦੇ ਦੇ ਵਾਧੇ ਨਾਲ ਸੰਬੰਧਿਤ ਨਹੀਂ ਹੈ। ਪੌਦਿਆਂ ਵਿੱਚ ਦੂਜੀ ਕਿਸਮ ਦੀ ਗਤੀ ਉਹ ਹੁੰਦੀ ਹੈ ਜੋ ਵਾਧੇ ਤੇ ਆਧਾਰਿਤ ਹੁੰਦੀ ਹੈ। ਜਦੋਂ ਪੌਦੇ ਦਾ ਕੋਈ ਹਿੱਸਾ ਉਤੇਜਨਾ ਦੀ ਦਿਸ਼ਾ ਵੱਲ ਜਾਂ ਉਸ ਤੋਂ ਦੂਰ ਵੱਧਦਾ ਹੈ ਤਾਂ ਉਸ ਨੂੰ ਅਨੁਵਰਤਨ ਭਾਵ ਟ੍ਰੋਪਿਜ਼ਮ ਕਹਿੰਦੇ ਹਨ। ਜਿਵੇਂ ਕਿ ਰੋਸ਼ਨੀ ਵੱਲ ਵਧਣਾ ਫੋਟੋਟ੍ਰੋਪਿਜ਼ਮ ਅਖਵਾਉਂਦਾ ਹੈ। ਗੁਰੂਤਾ ਖਿੱਚ ਗ੍ਰੈਵਿਟੀ ਵੱਲ ਵਧਣਾ ਜੀਓਟ੍ਰੋਪਿਜ਼ਮ ਹੈ ਅਤੇ ਪਾਣੀ ਵੱਲ ਵਧਣਾ ਹਾਈਡਰੋਟ੍ਰੋਪਿਜ਼ਮ ਹੈ। ਅਸੀਂ ਰੋਜ਼ਾਨਾ ਦੇਖਦੇ ਹਾਂ ਕਿ ਜੜ੍ਹਾਂ ਹਮੇਸ਼ਾ ਜ਼ਮੀਨ ਦੇ ਹੇਠਾਂ ਵੱਲ ਭਾਵ ਪੋਜ਼ਿਟਿਵ ਜੀਓਟ੍ਰੋਪਿਜ਼ਮ ਅਤੇ ਤਣਾ ਹਮੇਸ਼ਾ ਉੱਪਰ ਵੱਲ ਵੱਧਦਾ ਹੈ ਭਾਵ ਨੈਗੇਟਿਵ ਜੀਓਟ੍ਰੋਪਿਜ਼ਮ। ਪੌਦਿਆਂ ਵਿੱਚ ਵੱਖ-ਵੱਖ ਕੰਮਾਂ ਅਤੇ ਸਰੀਰਕ ਵਾਧੇ ਲਈ ਵੱਖਰੇ-ਵੱਖਰੇ ਹਾਰਮੋਨ ਹੁੰਦੇ ਹਨ। ਇਹ ਹਾਰਮੋਨ ਪੌਦੇ ਦੇ ਅੰਦਰ ਰਸਾਇਣਿਕ ਦੂਤ ਯਾਨੀ ਕੈਮੀਕਲ ਮੈਸੇਂਜਰ ਵਾਂਗ ਕੰਮ ਕਰਦੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਕਸੀਨਸ ਦੀ। ਇਹ ਖਾਸ ਹਾਰਮੋਨ ਪੌਦੇ ਦੇ ਸੈੱਲਾਂ ਨੂੰ ਲੰਬਾ ਹੋਣ ਵਿੱਚ ਮਦਦ ਕਰਦੇ ਹਨ, ਜਿਸ ਨਾਲ ਪੌਦੇ ਦੀਆਂ ਟਾਹਣੀਆਂ ਉੱਪਰ ਵੱਲ ਵੱਧਦੀਆਂ ਹਨ। ਦੂਜਾ ਮਹੱਤਵਪੂਰਨ ਹਾਰਮੋਨ ਹੈ ਜਿਬਰਲਿਨਸ। ਇਹ ਮੁੱਖ ਤੌਰ ਤੇ ਪੌਦੇ ਦੇ ਤਣੇ ਯਾਨੀ ਸਟੈਮ ਦੇ ਵਾਧੇ ਲਈ ਅਤੇ ਬੀਜਾਂ ਨੂੰ ਜਲਦੀ ਉੱਗਣ ਵਿੱਚ ਮਦਦ ਕਰਨ ਲਈ ਜ਼ਿੰਮੇਵਾਰ ਹੁੰਦੇ ਹਨ। ਤੀਜਾ ਹਾਰਮੋਨ ਹੈ ਸਾਈਟੋਕਾਈਨਿਨਸ। ਇਹ ਪੌਦਿਆਂ ਦੇ ਉਹਨਾਂ ਹਿੱਸਿਆਂ ਵਿੱਚ ਸੈੱਲ ਵੰਡ ਯਾਨੀ ਸੈੱਲ ਡਿਵੀਜ਼ਨ ਨੂੰ ਬਹੁਤ ਤੇਜ਼ ਕਰਦੇ ਹਨ, ਜਿੱਥੇ ਨਵੇਂ ਪੱਤੇ ਅਤੇ ਫਲ ਬਣ ਰਹੇ ਹੁੰਦੇ ਹਨ। ਚੌਥਾ, ਐਥਲੀਨ ਇੱਕ ਗੈਸੀ ਹਾਰਮੋਨ ਹੈ ਜੋ ਫਲਾਂ ਨੂੰ ਪਕਾਉਣ ਦਾ ਕੰਮ ਕਰਦਾ ਹੈ। ਵਪਾਰਕ ਤੌਰ ਤੇ ਮਾਰਕੀਟ ਵਿੱਚ ਕੱਚੇ ਕੇਲਿਆਂ ਜਾਂ ਅੰਬਾਂ ਨੂੰ ਜਲਦੀ ਪਕਾਉਣ ਲਈ ਇਸੇ ਗੈਸ ਦੀ ਵਰਤੋਂ ਹੁੰਦੀ ਹੈ। ਅਤੇ ਅਖੀਰ ਵਿੱਚ ਹੈ ਐਬਸਿਸਿਕ ਐਸਿਡ ਯਾਨੀ ABA। ਇਹ ਬਾਕੀ ਹਾਰਮੋਨਸ ਤੋਂ ਬਿਲਕੁਲ ਉਲਟ ਪੌਦੇ ਦੇ ਵਾਧੇ ਨੂੰ ਰੋਕਦਾ ਹੈ ਅਤੇ ਪਤਝੜ ਵਿੱਚ ਪੱਤੇ ਝੜਨ ਵਿੱਚ ਮਦਦ ਕਰਦਾ ਹੈ। ਜੇਕਰ ABA ਨਾ ਹੋਵੇ ਤਾਂ ਪੌਦੇ ਦਾ ਵਾਧਾ ਕੰਟਰੋਲ ਤੋਂ ਬਾਹਰ ਹੋ ਜਾਵੇਗਾ। ਹੁਣ ਵਾਪਸ ਮਨੁੱਖੀ ਸਰੀਰ ਤੇ ਆਉਂਦੇ ਹਾਂ। ਨਾੜੀ ਪ੍ਰਣਾਲੀ ਤੋਂ ਇਲਾਵਾ ਸਾਡੇ ਸਰੀਰ ਵਿੱਚ ਐਂਡੋਕਰਾਈਨ ਸਿਸਟਮ ਵੀ ਹੁੰਦਾ ਹੈ। ਇਹ ਪ੍ਰਣਾਲੀ ਰਸਾਇਣਿਕ ਸੰਦੇਸ਼ਵਾਹਕ ਯਾਨੀ ਹਾਰਮੋਨਸ ਰਾਹੀਂ ਸਰੀਰ ਨੂੰ ਕੰਟਰੋਲ ਕਰਦੀ ਹੈ। ਇਹ ਹਾਰਮੋਨ ਸਾਡੇ ਸਰੀਰ ਦੀਆਂ ਖਾਸ ਗ੍ਰੰਥੀਆਂ ਗਲੈਂਡਸ ਦੁਆਰਾ ਬਣਾਏ ਜਾਂਦੇ ਹਨ। ਇਹਨਾਂ ਗ੍ਰੰਥੀਆਂ ਦੀਆਂ ਕੋਈ ਨਾਲੀਆਂ ਨਹੀਂ ਹੁੰਦੀਆਂ, ਇਸ ਲਈ ਇਹ ਹਾਰਮੋਨ ਸਿੱਧੇ ਖੂਨ ਵਿੱਚ ਛੱਡੇ ਜਾਂਦੇ ਹਨ ਅਤੇ ਪੂਰੇ ਸਰੀਰ ਵਿੱਚ ਸਫ਼ਰ ਕਰਦੇ ਹਨ। ਸਾਡੇ ਸਰੀਰ ਦੀਆਂ ਕੁਝ ਮੁੱਖ ਗ੍ਰੰਥੀਆਂ ਹਨ। ਪਿਟਿਊਟਰੀ ਗ੍ਰੰਥੀ, ਇਸ ਨੂੰ ਮਾਸਟਰ ਗ੍ਰੰਥੀ ਕਿਹਾ ਜਾਂਦਾ ਹੈ ਕਿਉਂਕਿ ਇਹ ਸਰੀਰ ਦੇ ਵਾਧੇ ਅਤੇ ਬਾਕੀ ਗ੍ਰੰਥੀਆਂ ਨੂੰ ਕੰਟਰੋਲ ਕਰਦੀ ਹੈ। ਥਾਇਰਾਇਡ ਗ੍ਰੰਥੀ, ਇਹ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਦੀ ਹੈ। ਪੈਨਕ੍ਰੀਅਸ ਗ੍ਰੰਥੀ, ਇਹ ਇਨਸੂਲਿਨ ਬਣਾਉਂਦੀ ਹੈ ਜੋ ਸ਼ੂਗਰ ਕੰਟਰੋਲ ਕਰਦੀ ਹੈ। ਸ਼ੂਗਰ ਦੇ ਮਰੀਜ਼ਾਂ ਨੂੰ ਇਨਸੂਲਿਨ ਦੇ ਟੀਕੇ ਇਸੇ ਲਈ ਲਗਾਏ ਜਾਂਦੇ ਹਨ। ਐਡਰੀਨਲ ਗ੍ਰੰਥੀ, ਡਰ ਲੱਗਣ ਜਾਂ ਗੁੱਸਾ ਆਉਣ ਤੇ ਦਿਲ ਦੀ ਧੜਕਨ ਤੇਜ਼ ਹੋਣਾ ਇਸੇ ਗ੍ਰੰਥੀ ਦੇ ਐਡਰੀਨਲਿਨ ਹਾਰਮੋਨ ਦਾ ਕਮਾਲ ਹੈ। ਇਹ ਲੜੋ ਜਾਂ ਭੱਜੋ ਪ੍ਰਤੀਕਿਰਿਆ ਲਈ ਜ਼ਿੰਮੇਵਾਰ ਹੈ। ਸਰੀਰ ਵਿੱਚ ਹਾਰਮੋਨਾਂ ਦੀ ਸਹੀ ਮਾਤਰਾ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ ਅਤੇ ਇਹ ਕੰਮ ਫੀਡਬੈਕ ਵਿਧੀ ਰਾਹੀਂ ਹੁੰਦਾ ਹੈ। ਜਦੋਂ ਵੀ ਖੂਨ ਵਿੱਚ ਕਿਸੇ ਹਾਰਮੋਨ ਦਾ ਲੈਵਲ ਵੱਧਦਾ ਜਾਂ ਘਟਦਾ ਹੈ ਤਾਂ ਇਹ ਆਪਣੇ ਆਪ ਸੰਬੰਧਿਤ ਗ੍ਰੰਥੀ ਨੂੰ ਸਿਗਨਲ ਭੇਜ ਦਿੰਦਾ ਹੈ। ਉਦਾਹਰਨ ਲਈ, ਜਦੋਂ ਖੂਨ ਵਿੱਚ ਸ਼ੂਗਰ ਭਾਵ ਗਲੂਕੋਜ਼ ਵੱਧਦੀ ਹੈ ਤਾਂ ਪੈਨਕ੍ਰੀਅਸ ਇਨਸੂਲਿਨ ਪੈਦਾ ਕਰਦਾ ਹੈ। ਜਦੋਂ ਸੈੱਲ ਸ਼ੂਗਰ ਨੂੰ ਸੋਖ ਲੈਂਦੇ ਹਨ ਅਤੇ ਲੈਵਲ ਘਟ ਜਾਂਦਾ ਹੈ ਤਾਂ ਪੈਨਕ੍ਰੀਅਸ ਇਨਸੂਲਿਨ ਬਣਾਉਣਾ ਬੰਦ ਕਰ ਦਿੰਦਾ ਹੈ। ਇਹ ਬਿਲਕੁਲ ਸਾਡੇ ਘਰ ਦੇ AC ਦੇ ਥਰਮੋਸਟੈਟ ਵਾਂਗ ਹੈ, ਜੋ ਕਮਰਾ ਠੰਡਾ ਹੋਣ ਤੇ AC ਨੂੰ ਆਪਣੇ ਆਪ ਬੰਦ ਕਰ ਦਿੰਦਾ ਹੈ। ਅੰਤ ਵਿੱਚ ਆਓ ਨਾੜੀ ਪ੍ਰਣਾਲੀ ਅਤੇ ਅੰਤਰਾਸਰਾਵੀ ਪ੍ਰਣਾਲੀ ਦੀ ਤੁਲਨਾ ਕਰੀਏ। ਨਰਵਸ ਸਿਸਟਮ ਵਿੱਚ ਸਿਗਨਲ ਬਿਜਲਈ ਹੁੰਦਾ ਹੈ, ਜਦਕਿ ਐਂਡੋਕਰਾਈਨ ਵਿੱਚ ਇਹ ਰਸਾਇਣਕ ਹੁੰਦਾ ਹੈ। ਨਰਵਸ ਸਿਸਟਮ ਦੀ ਗਤੀ ਬਹੁਤ ਤੇਜ਼ ਹੁੰਦੀ ਹੈ, ਪਰ ਐਂਡੋਕਰਾਈਨ ਹੌਲੀ ਕੰਮ ਕਰਦਾ ਹੈ। ਨਰਵਸ ਸਿਸਟਮ ਦਾ ਪ੍ਰਭਾਵ ਥੋੜ੍ਹੇ ਸਮੇਂ ਲਈ ਹੁੰਦਾ ਹੈ, ਪਰ ਐਂਡੋਕਰਾਈਨ ਦਾ ਪ੍ਰਭਾਵ ਲੰਬੇ ਸਮੇਂ ਲਈ ਰਹਿੰਦਾ ਹੈ। ਨਾੜੀ ਪ੍ਰਣਾਲੀ ਵਿੱਚ ਸੰਚਾਰ ਨਿਊਰਾਨ ਦੀਆਂ ਤਾਰਾਂ ਰਾਹੀਂ ਹੁੰਦਾ ਹੈ,
ਜਦਕਿ ਅੰਤਰਾਸਰਾਵੀ ਵਿੱਚ ਇਹ ਖੂਨ ਰਾਹੀਂ ਹੁੰਦਾ ਹੈ। ਸੌਖੇ ਸ਼ਬਦਾਂ ਵਿੱਚ ਨਾੜੀ ਪ੍ਰਣਾਲੀ ਇੱਕ ਤੁਰੰਤ ਭੇਜੀ ਗਈ ਈਮੇਲ ਵਾਂਗ ਹੈ, ਜਦਕਿ ਅੰਤਰਾਸਰਾਵੀ ਪ੍ਰਣਾਲੀ ਡੌਕ ਰਾਹੀਂ ਭੇਜੀ ਗਈ ਚਿੱਠੀ ਵਾਂਗ ਹੈ, ਜਿਸ ਦਾ ਅਸਰ ਦੇਰ ਤੱਕ ਰਹਿੰਦਾ ਹੈ। ਸਰੀਰ ਦਾ ਸੰਤੁਲਨ ਬਣਾਈ ਰੱਖਣ ਲਈ ਸਾਨੂੰ ਇਹਨਾਂ ਦੋਵਾਂ ਪ੍ਰਣਾਲੀਆਂ ਦੀ ਇਕੱਠੇ ਲੋੜ ਪੈਂਦੀ ਹੈ।